ਵੈਂਟੋ ਦੇ ਵਾਸ਼ਕਟ ਨਵੀਂ ਪਾਈ ਆ ਤੇ ਗੋਲੀਆਂ ਨਵੀਆਂ ਪਾਈਆਂ। ਲੱਗੇ ਸੈੱਟ ਕਰਨ ਹੁਣ ਇੱਧਰੋਂ ਪਾ ਕੇ ਇਹਨੂੰ ਇੱਦਾਂ ਥੱਲੇ ਬੋਲਟ ਪਾ ਦੇਣਾ ਆਪਾਂ। ਹਾਂ ਬੋਲਟ ਲੱਗ ਗਿਆ। ਹਾਂ ਬੋਲਟ ਲਾ ਦੇਣਾ। ਆਪਾਂ ਗੋਲੀ ਪਾ ਦੇਣੀ ਆਪਾਂ। ਇਹਦੇ ਨੂੰ ਕਟਾਈ ਕਰੀ ਥੋੜੀ, ਇੱਧਰ ਨੂੰ ਉਹ ਕਰ ਦੇ ਡਰਾਈਵਰ ਸਾਈਡ ਨੂੰ ਥੋੜੀ ਕਰ, ਥੋੜੀ ਇੱਧਰ ਨੂੰ ਇੱਧਰ ਨੂੰ ਇੱਧਰ ਨੂੰ ਬਸ ਬਹੁਤ ਆ। ਗੋਲੀ ਪੈ ਗਈ ਤਾਂ ਨਟ ਲੱਗ ਗਿਆ। ਆਪਾਂ ਕੱਸਦੇ ਹਾਂ ਹੁਣ। ਚੱਲ ਪਹਿਲਾਂ ਵੀ ਕੱਸਿਆ ਇਹਦੇ ਗਾੜ। ਕਨੈਕਟਰ ਸਾਈਡ ਦਾ ਵੀ ਚਮਟਾ ਪੈ ਗਿਆ। ਇਹਦੀ ਬੁਸ਼ ਕੱਟ ਪਾ, ਇੱਧਰ ਵੀ ਬੁਸ਼ ਪਾਇਆ। ਲੈਂਕ ਰੜ ਨਵੀਂ ਇੱਧਰਲਾ ਕਰਦੇ ਹਾਂ। ਲੈ ਕਰ ਕਟਾਈ ਸਿੱਧੀ, ਹਾਂ ਸਿੱਧਾ ਕਰ ਦੇ। ਲੈਂਕ ਰੜ ਵੀ ਨਵੀਂ ਪਾਉਣੀ ਆਪਾਂ। ਨਾਟਕ ਕਰ ਦੇਣਾ ਫੁੱਲ ਓਕੇ।